ਆਲਟੋ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਦੀ ਯੋਗਤਾ ਨੇ ਸ਼ਰਮਾ ਪਰਿਵਾਰ ਦੇ ਨਾਲ ਨਾਲ ਸਾਰੇ ਹੀ ਇਲਾਕੇ ਦਾ ਕੀਤਾ ਨਾਮ ਰੋਸ਼ਨ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈੱਲ ਆਈਕਨ ਵੀ ਦਬਾ ਲਓ। ਡੇਰਾ ਬਾਬਾ ਨਾਨਕ ਦੀ ਯੋਗਤਾ ਨੇ ਸ਼ਰਮਾ ਪਰਿਵਾਰ ਦੇ ਨਾਲ ਨਾਲ ਸਾਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਉਹ ਲੋਕ ਸਭਾ ਦੇ ਵਿੱਚ ਸੰਬੋਧਨ ਕਰਦਿਆਂ ਪੰਜਾਬ ਦੀ ਕਰੇਗੀ ਨੁਮਾਇੰਦਗੀ। ਡਾਕਟਰ ਰਜਿੰਦਰ ਪ੍ਰਸਾਦ ਜੀ ਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਇਸ ਛੋਟੀ ਉਮਰ ਦੇ ਵਿੱਚ ਹੀ ਉਸਨੇ ਇੱਕ ਵੱਡਾ ਮੁਕਾਮ ਹਾਸਲ ਕਰ ਲਿਆ ਹੈ। ਜਦੋਂ ਯੋਗਤਾ ਨਾਲ ਇਸ ਉਪਲਬਧੀ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਫੈਬ 2022 ਦੇ ਵਿੱਚ ਹੋਏ ਨੈਸ਼ਨਲ ਯੂਥ ਪਾਰਲੀਮੈਂਟ ਕੰਪੀਟੀਸ਼ਨ ਦੇ ਵਿੱਚ ਉਹ ਮੈਰਿਟ ਵਿੱਚ ਆਏ ਸਨ ਤੇ ਇਸੇ ਕਰਕੇ ਆਲ ਇੰਡੀਆ 'ਚੋਂ ਚੁਣੇ ਗਏ ਬੱਚਿਆਂ 'ਚ ਅੱਜ ਉਹਨਾਂ ਦਾ ਨਾਮ ਵੀ ਸ਼ਾਮਿਲ ਹੈ ਤੇ ਉਹ ਪੰਜਾਬ ਦੀ ਨੁਮਾਇੰਦਗੀ ਕਰਨਗੇ। ਉਹਨਾਂ ਅੱਗੇ ਦੱਸਿਆ ਕਿ ਡੇਰਾ ਬਾਬਾ ਨਾਨਕ ਲੜਕੀਆਂ ਦੇ ਸਕੂਲ ਤੋਂ 12ਵੀਂ ਤੱਕ ਦੀ ਪੜ੍ਹਾਈ ਕੀਤੀ ਹੈ ਅਤੇ ਗੌਰਮੈਂਟ ਕਾਲਜ ਗੁਰਦਾਸਪੁਰ ਤੋਂ ਗ੍ਰੈਜੂਏਸ਼ਨ। ਆਪਣੇ ਅਰਜਿਤ ਕੀਤੇ ਹੋਏ ਮੈਡਲਾਂ ਨੂੰ ਦਿਖਾਉਂਦੇ ਹੋਏ ਉਹਨਾਂ ਦੱਸਿਆ ਕਿ ਮੁੱਢਲੀ ਪੜ੍ਹਾਈ ਦੌਰਾਨ ਵੀ ਉਹਨਾਂ ਸਾਇੰਸ ਦੇ ਸੈਮੀਨਾਰਾਂ, ਡਿਬੇਟ ਪ੍ਰਯੋਗਤਾਵਾਂ, ਲੈਕਚਰ ਕੰਪੀਟੀਸ਼ਨਾਂ ਵਿੱਚ ਹਿੱਸਾ ਲਿਆ ਤੇ ਮੱਲਾਂ ਮਾਰੀਆਂ। ਉੱਥੇ ਹੀ ਕਾਲਜ ਕਰਵਾਈ ਗਈ ਇਲੈਕਸ਼ਨ ਕਮਿਸ਼ਨ ਦੁਆਰਾ ਐਸੇ ਰਾਈਟਿੰਗ ਦੇ ਵਿੱਚ ਵੀ ਮੈਰਿਟ ਹਾਸਲ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰ, ਪਿਤਾ ਰਮਨੀਸ਼ ਮਿੱਤਰ, ਮਾਤਾ ਅਨੀਤਾ ਰਾਣੀ ਤੇ ਦਾਦਾ ਜੀ ਜਗਦੀਸ਼ ਮਿੱਤਰ ਨੇ ਉਹਨਾਂ ਨੂੰ ਅਗਾਹਬੰਦਾਂ ਦੇ ਵਿੱਚ ਪੂਰਾ ਸਾਥ ਦਿੱਤਾ ਹੈ ਤੇ ਉਹ ਆਪਣੇ ਪਰਿਵਾਰ ਦੇ ਉੱਤੇ ਗਰਵ ਕਰਦੇ ਹਨ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਜੀ, ਸਾਨੂੰ ਬਹੁਤ ਮਾਣ ਹੈ ਬੱਚਿਆਂ ਤੇ, ਮਤਲਬ ਇਹ ਦੋਨੇ ਬੱਚੇ ਸਾਡੇ ਬਹੁਤ ਵਧੀਆ ਨੇ, ਪਰ ਚਲੋ ਇਹਨੇ ਬਹੁਤ ਨਾਮ ਰੋਸ਼ਨ ਕੀਤਾ ਹੈ ਪੰਜਾਬ ਦਾ, ਡੇਰਾ ਬਾਬਾ ਨਾਨਕ ਦਾ, ਸਾਰੇ ਭੈਣ ਭਰਾਵਾਂ ਦਾ ਸਹਿਯੋਗ ਨਾਲ ਹੀ ਚਲੋ ਹੁੰਦਾ ਹੈ, ਪਰ ਬਹੁਤ ਵਧੀਆ ਨੇ ਬੱਚੇ। ਮਾਲਕ ਦੀ ਬਹੁਤ, ਬਾਬਾ ਜੀ ਦੀ, ਉਹਨਾਂ ਦੇ ਮਾਣ ਆ ਸਾਨੂੰ ਵੀ ਬੱਚੇ ਲਾਇਕ ਨਿਕਲੇ ਨੇ, ਬਹੁਤ ਵਧੀਆ ਨਾਮ ਹੈ। ਮੈਂ ਕਹਿੰਦੀ ਕਿ ਜਾਂ ਇਹ ਪੰਜਾਬ ਦਾ ਡੇਰਾ ਬਾਬਾ ਨਾਨਕ ਸਾਰੀ, ਮਤਲਬ ਆਪਣਾ ਨਾਮ ਰੋਸ਼ਨ ਕਰਕੇ ਆਏ, ਮਤਲਬ ਵਧੀਆ ਤਰੀਕੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੀ ਹਾਂ ਅਤੇ ਕਾਮਨਾ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਮੇਰੀ ਸਿਲੈਕਸ਼ਨ ਇਹ ਵਾਲੀ ਜਿਹੜੀ ਫਰਵਰੀ 2022 ਦਾ ਟਾਈਮ ਸੀਗਾ ਜਦੋਂ ਮੈਨੂੰ ਇਹ ਕਾਲ ਆਈ ਕਿ ਤੁਸੀਂ ਨੈਸ਼ਨਲ ਯੂਥ ਪਾਰਲੀਮੈਂਟ ਵਿੱਚ ਪਾਰਟੀਸਪੇਟ ਕਰਨਾ ਚਾਹੋਗੇ ਅਤੇ ਡਿਸਟ੍ਰਿਕਟ ਵਿੱਚੋਂ, ਜ਼ੋਨਲ ਲੈਵਲ ਵਿੱਚੋਂ ਅਤੇ ਸਟੇਟ ਵਿੱਚੋਂ ਮੇਰੀਆਂ ਪੁਜੀਸ਼ਨਸ ਆਈਆਂ। ਅਤੇ ਜਿਹੜੇ ਮੇਰੀਆਂ ਪੁਜੀਸ਼ਨ ਸੀ, ਮੇਰੀਆਂ ਸਾਰਾ ਜਿਹੜਾ ਡਾਟਾ ਇਨਫੋਰਮੇਸ਼ਨ ਸੀਗਾ ਉਹ ਮਨਿਸਟਰੀ, ਯੂਥ ਅਫੇਅਰ ਮਨਿਸਟਰੀ ਕੋਲ, NSS ਡਿਪਾਰਟਮੈਂਟ ਕੋਲ ਦਿੱਲੀ ਹੀ। ਅਤੇ ਉਹਨਾਂ ਨੇ ਹੁਣ ਰੀਸੈਂਟਲੀ ਮੈਨੂੰ ਕਾਲ ਕੀਤੀ ਹੈ ਕਿ ਤੁਸੀਂ ਜਿਹੜੇ ਸਾਡੇ ਭਾਰਤ ਦੇ ਪਹਿਲੇ ਜਿਹੜੇ ਰਾਸ਼ਟਰਪਤੀ ਜੀ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਾਰਲੀਮੈਂਟਲੀ ਸਿਲੈਕਟ ਹੋਏ ਹੋ ਅਤੇ ਅਸੀਂ ਤੁਹਾਡੇ 2 ਵਾਰੀ ਸਕਰੀਨਿੰਗ ਕਰਾਂਗੇ, ਜਿਹੜਾ ਕਿ ਮਾਧਿਅਮ ਸੀਗਾ ਔਨਲਾਈਨ ਮਾਧਿਅਮ। ਅਤੇ ਪੂਰੇ ਭਾਰਤ ਵਿੱਚੋਂ 25 ਬੱਚੇ ਸਿਲੈਕਟ ਹੋਏ ਅਤੇ ਉਹਨਾਂ 25 ਵਿੱਚੋਂ ਟੌਪ 7 ਜਿਹੜੇ ਸੀਗੇ, 7 ਸਟੇਟਾਂ ਨੇ ਉੱਥੇ ਰੀਪ੍ਰਜੈਂਟ ਕਰਨਾ ਸੀ ਆਪਣੇ ਆਪਣੇ ਰਾਜ ਨੂੰ, ਅਤੇ ਉਹਨਾਂ ਵਿੱਚੋਂ ਪੰਜਾਬ ਜਿਹੜਾ 1 ਸੀਗਾ 4th ਨੰਬਰ 'ਤੇ, ਜਿਹਨੇ ਜਿਹੜਾ ਕਿ ਮੈਂ ਜਿਹੜੀ ਰਹਿਨੁਮਾਈ ਕਰਾਂਗੀ ਉੱਥੇ ਪੰਜਾਬ ਦੀ, ਅਤੇ ਆਪਣੇ ਜਿਹੜੇ ਭਾਰਤ ਦੇ ਪ੍ਰਥਮ ਜਿਹੜੇ ਰਾਸ਼ਟਰਪਤੀ ਜੀ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੀ। ਯੋਗਤਾ ਜੀ, ਕਿੱਥੋਂ ਸ਼ੁਰੂ ਹੋਈ ਹੈ ਤੁਹਾਡੀ ਇਹ ਵਿੱਦਿਅਕ ਯੋਗਤਾ, ਤੁਸੀਂ ਕਿੱਥੋਂ ਹਾਸਲ ਕੀਤੀ? ਹਾਂਜੀ, ਮੇਰੀ ਵਿੱਦਿਅਕ ਯੋਗਤਾ ਸਾਡੇ ਇੱਥੇ ਜਿਹੜੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਡੇਰਾ ਬਾਬਾ ਨਾਨਕ, ਇੱਥੋਂ ਮੈਂ 6ਵੀਂ ਤੋਂ ਲੈ ਕੇ 12ਵੀਂ ਤੱਕ ਇੱਥੇ ਹੀ ਪੜ੍ਹੀ ਹਾਂ। ਉਸ ਤੋਂ ਬਾਅਦ ਫਿਰ ਮੈਂ ETT ਕੀਤੀ ਅਤੇ ETT ਕਰਨ ਤੋਂ ਬਾਅਦ ਮੈਂ BA ਸਰਕਾਰੀ ਕਾਲਜ ਜਿਹੜਾ ਗੁਰਦਾਸਪੁਰ ਆ ਉੱਥੋਂ ਕੀਤੀ, ਅਤੇ ਹੁਣ ਇਹ 2 ਮਹੀਨੇ ਪਹਿਲਾਂ ਹੀ ਮੇਰੀ ਜਿਹੜੀ ਉਹ BA ਜਿਹੜੀ ਕੰਪਲੀਟ ਹੋਈ ਸੀ। ਅਤੇ ਇਹ 2 ਮਹੀਨੇ ਦੇ ਵਿੱਚ ਹੀ ਮੈਨੂੰ ਇਹ ਕਾਲ ਆਈ ਕਿ ਤੁਸੀਂ ਇਹ ਕੰਪੀਟੀਸ਼ਨ ਲਈ ਤਿਆਰ ਕਰੋ, ਅਤੇ ਮੈਂ ਮੁਕਾਬਲੇ ਲਈ ਆਪਣੇ ਤਿਆਰ ਕੀਤਾ ਅਤੇ ਹੁਣ ਮੈਂ ਮੁਕਾਬਲੇ ਲਈ ਸਿਲੈਕਟ ਹੋਈ ਹਾਂ। ਇਸ ਮੁਕਾਮ 'ਤੇ ਪਹੁੰਚਣ ਲਈ ਕਿ ਸਖਤ ਮਿਹਨਤ ਕਰਨੀ ਪਈ? ਹਾਂਜੀ ਹਾਂਜੀ, ਇਸ ਮੁਕਾਮ 'ਤੇ ਪਹੁੰਚਣ ਲਈ ਸਭ ਤੋਂ ਪਹਿਲਾਂ ਤਾਂ ਇਹ ਵਾਲਾ ਦੇਖਣਾ ਸੀਗਾ ਕਿ ਹਰ ਇੱਕ ਦਾ ਜਿਹੜਾ ਕੰਟੈਂਟ ਆ ਸਾਰੇ, ਕਿਉਂਕਿ ਕਿਸੇ ਬਾਰੇ ਵੀ ਅਸੀਂ ਬੋਲਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਜਨਮ ਤੋਂ ਸ਼ੁਰੂ ਕਰਨੇ ਆ, ਇੱਕ ਅਲੈਦਾ ਹੀ ਕੁਛ ਤਿਆਰ ਕਰਨਾ ਪੈਂਦਾ ਆ ਇਹ ਸਿਲੈਕਸ਼ਨ ਲਈ। ਅਤੇ ਮੈਂ ਉਵੇਂ ਕੀਤਾ, ਮਾਲਕ ਦੀ ਮਿਹਰ ਨਾਲ, ਆਪਣੀ ਮਿਹਨਤ ਨਾਲ ਅਤੇ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ, ਫੈਮਿਲੀ ਦੀ ਸਪੋਰਟ ਨਾਲ, ਅਤੇ ਮੈਂ ਪੂਰਾ ਟਾਈਮ ਦਿੱਤਾ ਆਪਣਾ, ਅਤੇ ਮੈਂ ਕੁਛ ਵੱਖਰਾ ਹੀ ਉਹਨਾਂ ਨੂੰ ਪ੍ਰੈਜੈਂਟ ਕਰਕੇ ਦੱਸਿਆ ਤਾਂ ਜੋ ਮੇਰੀ ਸਿਲੈਕਸ਼ਨ ਹੋ ਸਕੀ। ਪੰਜਾਬ 'ਚੋਂ ਨੰਬਰ 1 ਤੇ ਆਏ ਹੋ, ਕੀ ਮਹਿਸੂਸ ਕਰ ਰਹੇ ਹੋ? ਮੈਂ ਬਹੁਤ ਹੀ ਮਾਣ ਵਾਲੀ ਗੱਲ ਮਹਿਸੂਸ ਕਰਦੀ ਹਾਂ ਅਤੇ ਨਾਲੇ ਪਰਮਾਤਮਾ ਦੀ ਮਿਹਰ ਹੀ ਆਖਾਂਗੀ ਮੈਂ, ਕਿਉਂਕਿ ਜਦੋਂ ਉੱਥੇ ਹੋਰ ਵੀ ਸਟੇਟਾਂ ਦੇ ਬੱਚੇ ਸੀਗੇ ਅਤੇ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਲਾਸਟ ਟਾਊਨ ਆਫ ਇੰਡੀਆ ਡੇਰਾ ਬਾਬਾ ਨਾਨਕ ਅਤੇ ਕੁੜੀ ਆ ਕੇ ਪਾਰਲੀਮੈਂਟ 'ਚ ਰੀਪ੍ਰਜੈਂਟ ਕਰ ਰਹੀ ਆ ਆਪਣੇ ਪੰਜਾਬ ਨੂੰ, ਅਤੇ ਉਹਨਾਂ ਨੇ ਮੇਰੇ ਨਾਲੋਂ ਜ਼ਿਆਦਾ, ਉਹਨਾਂ ਨੂੰ ਜ਼ਿਆਦਾ ਐਕਸਾਈਟਮੈਂਟ ਸੀਗਾ ਕਿ ਆਪਾਂ ਵੀ ਇਹਨਾਂ ਦੇ ਇਲਾਕੇ ਬਾਰੇ, ਇਹ ਕਿਵੇਂ ਰਹਿੰਦੇ ਨੇ, ਪੰਜਾਬ ਬਾਰੇ ਜਾਣੀਏ। ਅਤੇ
ਮੇਰੇ ਲਈ ਤੇ ਵਡਭਾਗੀ ਦਿਨ ਹੀ ਹੈਗਾ 3 ਤਰੀਕ ਦਾ ਤੇ ਤਾਂ ਜੋ ਮੈਂ ਆਪਣੇ ਰੀਪ੍ਰਜੈਂਟ ਕਰਾਂਗੀ ਪੰਜਾਬ ਨੂੰ ਤੇ ਨਾਲ ਦੇ ਨਾਲ ਡੇਰਾ ਬਾਬਾ ਨਾਨਕ ਨੂੰ। ਅਖੀਰ 'ਚ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਮੇਰੇ ਦਾਦਾ ਜੀ ਨੇ, ਮੇਰੇ ਮੰਮਾ ਨੇ ਅਤੇ ਮੇਰੇ ਪਾਪਾ ਜਿਹੜੇ ਕਿ ਇਸ ਟਾਈਮ ਦੁਕਾਨ 'ਤੇ ਨੇ ਇੱਥੇ ਹਾਜ਼ਰ ਨਹੀਂ ਹੋ ਸਕੇ, ਅਤੇ ਮੇਰਾ ਬ੍ਰਦਰ ਜਿਹੜਾ ਅੰਮ੍ਰਿਤਸਰ ਪੜ੍ਹ ਰਿਹਾ, ਮੇਰਾ ਨਿੱਕਾ ਭਰਾ, ਇਹਨਾਂ ਦੀ ਸਪੋਰਟ ਨਾਲ ਅਤੇ ਇਹਨਾਂ ਦੇ ਪਿਆਰ ਨਾਲ, ਇਹਨਾਂ ਦੀ ਹੌਸਲਾ ਅਫਜ਼ਾਈ ਨਾਲ ਮੈਂ ਇੱਥੇ ਤੱਕ ਪਹੁੰਚੀ ਹਾਂ ਅਤੇ ਇਹਨਾਂ ਦਾ ਸਭ ਦਾ ਧੰਨਵਾਦ ਕਰਨਾ ਚਾਹਾਂਗੀ ਮੈਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦੁਆਵਾਂ ਜ਼ਰੂਰ ਦਿਓ ਕਿ ਮੈਂ ਆਪਣੇ ਪੰਜਾਬ ਨੂੰ ਵਧੀਆ ਤਰੀਕੇ ਨਾਲ ਉੱਥੇ ਰੀਪ੍ਰਜੈਂਟ ਕਰਕੇ ਆਵਾਂ। ਧੰਨਵਾਦ।